ਕੱਲੇ ਪੁੱਤ ਹਾਂ ਬੀਬੀ ਰਾਣਾ ਦੇ ਵਿਚੋਲਿਆਂ ਦਾ ਫੋਨ ਆਇਆ ਉਹ ਵਿਆਹ ਮੰਗਦੇ ਨੇ ਕਿਵੇਂ ਕਰਨਾ ਹੁਣ ਦੱਸ ਪੁੱਤ ਨੂੰ ਵਿਆਹ ਮੰਗਦੇ ਹਾਂ ਤੇ ਕੋਈ ਨਹੀਂ ਕਰਨਾ ਕੀ ਬੀਬੀ ਫਿਰ ਆਪਾਂ ਕਰ ਦਾਂਗੇ ਵਿਆਹ ਹਰ ਕੀ ਕਿਹੜੀ ਗੱਲ ਆ ਘਰ ਚ ਪੁੱਤ ਤੰਗੀ ਚੱਲਣ ਦੇ ਨਾ ਨਾ ਬੀਬੀ ਤੰਗੀ ਕਿਹੜੀ ਗੱਲ ਦੀ 10 ਕਿੱਲੇ ਆਪਾਂ ਪੈਲੀ ਠੇਕੇ ਦੇ ਲਈ ਆ ਝੋਟੇ ਤੇ ਸਿਰ ਅੜਕੇ ਆਪਣਾ ਖੜਾ ਨਰਮਾ ਐਡਾ ਸੋਹਣਾ ਨਰਮਾ ਫੁੱਲਾਂ ਦੇ ਆਇਆ ਖੜਾ ਪਰਵਾਹ ਨਾ ਕਰ ਕੋਈ ਗੱਲ ਨਹੀਂ ਐਰਕੀ ਤਾਂ ਆਪਾਂ ਸਾਰੇ ਧੋਣੇ ਤੋਂ ਦੂਗਾ ਨਰਮਾ ਆਪਣੇ ਪੁੱਤਾ ਤੇਰਾ ਵਿਆਹ ਵੀ ਕਰਨਾ ਹੈ ਤੁਸੀਂ ਦਿਲ ਤੇ ਨਾ ਲਾਓ ਵਿਚੋਲਿਆਂ ਨੂੰ ਕਰ ਦੋ ਹਾਂ ਅੱਛਾ ਐਰਕੀ ਆਪਾਂ ਗੱਜ ਵੱਜ ਕੇ ਵਿਆਹ ਕਰਨਾ ਰਾਣਾ ਉਹਦਾ ਪਤਾ ਲੱਗ ਜੂ ਪਿੰਡ ਵਾਲਿਆਂ ਨੂੰ ਐਰਕੀ ਕਿ ਆਪਾਂ ਵਿਆਹ ਕੀਤਾ ਭੈਣ ਦਾ ਚੰਗਾ ਪੁੱਤ ਮਹਾਰਾਜ ਦੀ ਕਿਰਪਾ ਹੋਵੇ ਹਾਂ ਆ ਬਾਬੇ ਦੀ ਬੜੀ ਕਿਰਪਾ ਨਰਮਾ ਆਪਣਾ ਨਾ ਬੜਾ ਸੋਹਣਾ ਖਲੋਤਾ ਮੈਂ ਸਗੋਂ ਆਂਢੀ ਗਵਾਂਢੀ ਸਾਰੇ ਕਹਿੰਦੇ ਐਰਕੀ ਦਾ ਤੇਰੀ ਕਿਸਮਤ ਬੜੀ ਚੰਗੀ ਆ ਨਰਮਾ ਬੜਾ ਸੋਹਣਾ ਖਲੋਤਾ ਬਹੁਤ ਸੋਹਣਾ ਆਪਣਾ ਨਰਮਾ ਹਾਂ ਚੰਗਾ ਪੁੱਤ ਵਾਹਿਗੁਰੂ ਕਿਰਪਾ ਕਰੇ ਸਾਡੇ ਨਾ ਨਾ ਕੋਈ ਨਹੀਂ ਬਾਬੇ ਦੀ ਬਹੁਤ ਕਿਰਪਾ ਤੇ ਮੈਂ ਚੱਲਿਆ ਸ਼ਹਿਰ ਨਾਲੇ ਸਪਰੇਅ ਲੈਣਾ ਨਾਲੇ ਚਲੋ ਮੈਂ ਉੱਥੇ ਜਾ ਕੇ ਫੋਨ ਕਰੂੰਗਾ ਜੇ ਕੋਈ ਸੌਦਾ ਹੱਦ ਘੱਟ ਵੱਧ ਹੋਇਆ ਮੈਨੂੰ ਦੱਸ ਦਿਓ ਮੈਂ ਸੌਦਾ ਕਰੀ ਲੈ ਪੁੱਤ ਸੌਦਾ ਵੀ ਮੁੱਕਿਆ ਹਾਂ ਕੋਈ ਗੱਲ ਨਹੀਂ ਕਿ ਉੱਥੇ ਜਾ ਕੇ ਕਰਦਾ ਫੋਨ ਤੁਹਾਨੂੰ ਤੇ ਮੈਨੂੰ ਦੱਸ ਦਿਓ ਠੀਕ ਆ ਹਾਂਜੀ ਆਇਆ ਫੋਨ ਤੇ ਹਾਂ ਕਰ ਦਿਓ ਅੱਛਾ ਪੁੱਤ ਹਾਂ ਕੋਈ ਗੱਲ ਨਹੀਂ ਜਦੋਂ ਦਾ ਕਹਿਣਗੇ ਜਿਹੜੇ ਮਹੀਨੇ ਦਾ ਉਸੇ ਮਹੀਨੇ ਦੀ ਹਾਂ ਕਰ ਦੋ ਅੱਛਾ खर्चा चाहिए बंदे पैसे लैन आए करनैल सिंह तेरे आप पहली बहुत चलत हुई हुई है होर तेनू किन्ने के पैसे दईए भाई ओदे तां ब्याज बटुक लग लग के ओदा तेरे तां ਕਰਜਾ ਹੋਇਆ ਪਿਆ ਤੂੰ ਤਾਂ ਚਲੋ ਚੱਲ ਤੇ ਬਾਬੂ ਜੀ ਫਿਰ ਐਂ ਆਪਾਂ ਜ਼ਮੀਨ ਲਈ ਆ 10 ਕਿੱਲੇ ਠੇਕੇ ਦੇ ਉਹਦੇ ਚਲੋ ਠੇਕਾ ਠੁਕਾ ਦਿੱਤਾ ਉਹ ਅੱਧਾ ਕੁ ਠੇਕਾ ਦੇਤਾ ਉਸ ਟਰੈਕਟਰ ਦਾ ਤੇਲ ਪਾਣੀ ਹੋਰ ਖਰਚੇ ਖੁਰਚੇ ਆ ਗਏ ਹੁਣ ਚਲੋ ਸੁੱਖ ਨਾਲ ਆਪਣਾ ਨਰਮਾ ਵਧੀਆ ਫੁੱਲ ਫੜ ਰਿਹਾ ਨਰਮਾ ਝੜ ਗਿਆ ਆਪਾਂ ਤਾਰ ਦੇਣੇ ਆ ਸਾਰੇ ਕਰਨੈਲ ਸਿੰਘ ਦੇਖ ਕੇ ਖਰਚਾ ਕਰ ਭਾਈ ਐਂ ਤਾਂ ਸਰਨਾ ਨਹੀਂ ਤੇਰਾ ਬਹੁਤ ਔਖਾ ਹੋ ਜਾਊਗਾ ਤਾਂ ਅਸੀਂ ਵੀ ਡੁੱਬ ਜਾਾਂਗੇ ਨਹੀਂ ਨਹੀਂ ਸੇਠ ਜੀ ਤੇ ਡੁੱਬਣ ਵਾਲੀ ਕਿਹੜੀ ਗੱਲ ਆ ਬਸ ਮਹੀਨੇ ਡੇਢ ਦੀ ਗੱਲ ਆ ਨਰਮਾ ਇੱਕ ਫੁੱਲਾਂ ਤੇ ਆਇਆ ਪਿਆ ਜਦੋਂ ਨਰਮਾ ਆ ਗਿਆ ਆਪਾਂ ਮੰਡੀ 'ਚ ਨਰਮਾ ਲਿਆ ਤਾਂ ਫਸਲ ਤਾਂ ਚੰਗੀ ਖੜੀ ਹੈ ਨਰਮੇ ਦੀ ਹਾਂਜੀ ਹਾਂ ਬਾਬੇ ਚਲੋ ਬਈ ਬੜੀ ਕਿਰਪਾ ਬੰਨਾ ਆਪਣੇ ਹੁਣ ਕੀ ਚਾਹੀਦਾ ਤੈਨੂੰ ਚਾਹੀਦਾ ਦੇਖ ਲਓ ਕੋਈ ਸਪਰੇਅ ਕਰਨੀ ਸਪਰੇਅ ਤੇ ਨਹੀਂ ਖੈੜਾ ਛੱਡ ਲਿਆ ਤੀਜੀ ਚੌਥੀ ਸਪਰੇਅ ਕਰ ਹੁਣ ਸਪਰੇਅ ਦੀ ਹੋਰ ਚਾਹੀਦੀ ਹੈ ਦਵਾਈ ਲਿਜਾਣੀ ਨਰਮੇ ਨੂੰ ਅੱਛਾ ਸੁੰਡੀ ਪਈ ਹੋਈ ਹੈ ਹਾਂਜੀ ਹਾਂਜੀ ਮੈਂ ਪਰਚੀ ਬਣਾ ਲੈਣਾ ਹਾਂ ਬਾਕੀ ਤੂੰ ਦੇਖ ਕੇ ਖਰਚਾ ਕਰ ਭਾਈ ਨਾ ਨਾ ਸੇਠ ਜੀ ਪਰਵਾਹ ਨਾ ਕਰੋ ਐਰਕੀ ਉਹੀ ਤੁਸੀਂ ਤਾਂ ਬਸ ਦਿਲ ਤੇ ਲਾਈ ਜਾਂਦੇ ਨਰਮਾ ਬਹੁਤ ਸੋਹਣਾ ਆਪਣੇ ਏਰੀਏ ਦੇ ਵਿੱਚ ਮੇਰੇ ਵਰਗਾ ਨਰਮਾ ਨਹੀਂ ਹੈਗਾ ਕਿਸੇ ਦਾ ਉੱਥੇ ਉਹ ਹੁੰਦਾ ਖਾ ਹੀ ਲੈਂਦੇ ਨੇ ਭਾਈ ਅੱਜ ਕੱਲ ਤਾਂ ਜੱਟ ਨਾ ਨਾ ਜੀ ਹਾਂ ਦੇਖ ਕੇ ਕਰਿਆ ਕਰੋ ਭਾਈ ਖਰਚਾ ਹਲ ਲੈ ਜਾ ਦਵਾਈ ਕਰਾ ਲਈ ਸਪਰੇਅ ਸ਼ੁਰੂ ਕਰਾ ਲਈ ਭਾਈ ਹੋਰ ਸਾਰੇ ਠੀਕ ਨੇ ਹਾਂਜੀ ਹਾਂਜੀ ਠੀਕ ਹੈ ਫਿਰ ਚੰਗਾ ਭਾਈ ਚੰਗਾ ਜੀ ਹਾਂ ਚੰਗਾ ਸਤਿ ਸ੍ਰੀ ਅਕਾਲ ਭਾਈ ਸਤਿ ਸ੍ਰੀ ਅਕਾਲ पता लगे तेन अपने ਨਾ ਬਈ ਕਾਦਾ ਜਾਗਰ ਸਿੰਘ ਮਾਰ ਗਿਆ ਪੂਰਾ ਗਿਆ ਕਿਤੇ ਕਿਤੇ ਜਾਗਰ ਜਾਗਰ ਸਿੰਘ ਕਦੋਂ ਹੋਏ ਤੇਰਾ ਪੜਾ ਉਹਨੂੰ ਕੀ ਹੋ ਗਿਆ ਉਹ ਚੰਗਾ ਪੜਾ ਸੀ ਯਾਰ ਤੇਰੇ ਕੀ ਗਿਆ ਕਿਉਂ ਉਹ ਤੇਰੇ ਕੀ ਕੇ ਮਰ ਗਿਆ ਕੁੜੀ ਆ ਕਰਜ਼ਾ ਜਾਦੇ ਹੋਗਾ ਸਰ ਤੇਰਾ ਪੜਾ ਜੇ ਉਹ ਬੰਦਾ ਬਹੁਤ ਵਧੀਆ ਯਾਰ ਬੰਦਾ ਹੈ ਯਾਰ ਬਸ ਇਹਦੇ ਬੰਦੇ ਟੈਨਸ਼ਨ ਨਾ ਪਾਈ ਉਹਨੂੰ ਲਗਾ ਉੱਤੇ ਨਾ ਪੜਾ ਮਾੜਾ ਹੋਇਆ ਯਾਰ ਇਹ ਕਦੋਂ ਦੀ ਗੱਲ ਆ ਪਤਾ ਹੀ ਨਹੀਂ ਲੱਗਿਆ ਯਾਰ ਬੰਦਾ ਤਾਂ ਬੜਾ ਮਿਲਣਸਾਰ ਯਾਰ ਕਰੇ ਵੀ ਕੀ ਹੁਣ
ਜ਼ਿਮੀਦਾਰਾਂ ਦਾ ਤਾਂ ਨਾ ਬਸ ਮਰਨ ਵਾਲਾ ਹੀ ਕੰਮ ਹੋ ਰਿਹਾ ਕਰੇਗੀ ਹੈ ਨਾ। ਚੱਲ ਮੈਂ ਜਾਊਂਗਾ ਕੋਈ ਨਹੀਂ ਬੈਠ ਕੇ ਆਉਂਦੇ, ਪਰ ਬੰਦਾ ਮਿਲਣਸਾਰ ਸੀ ਯਾਰ, ਬੰਦਾ ਬਹੁਤ ਵਧੀਆ ਸੀ। ਕਰਜ਼ਾ ਹੋਰ ਹੁਣ ਕਰੇ ਵੀ ਕੀ, ਜੱਟਾਂ ਨੇ ਮਰਦਿਆਂ ਨੇ ਸਪਰੇਆਂ ਹੀ ਪੀਣੀਆਂ। ਆਹ ਨਰਮੇ ਦਾ ਦੇਖ ਲਾ ਕੀ ਹਾਲ ਹੋ ਰਿਹਾ, ਆਹ ਚੌਥੀ ਪੰਜਵੀਂ ਸਪਰੇ ਕਰਨ ਲੱਗ ਰਹੇ ਹੈ, ਹੈ ਮੁੜ ਕੇ ਨਾ ਉਹਦੇ 'ਚ ਕੋਈ ਫਲ ਨਾ ਕੁਛ, ਸਾਰਾ ਕੁਛ ਬੁਰਾ ਹਾਲ ਹੋ ਰਿਹਾ। ਮੈਂ ਤਾਂ ਆਪ ਭਾਈ ਫਸਿਆ ਪਿਆ ਕਰਜ਼ੇ ਥੱਲੇ, ਬੁਰਾ ਹਾਲ ਹੋ ਗਿਆ ਯਾਰ। ਹੁਣ ਨਰਮੇ ਨੂੰ ਸਾਰੀ ਸੁੰਡੀ ਖਾ ਗਈ, ਦੇਹ ਸਪਰੇਅ ਕਰੀ ਜਾਂਦੇ, ਦੇਹ ਸਪਰੇਅ ਕਰੀ ਜਾਂਦੇ, ਚਾਰ ਚਾਰ ਪੰਜ ਪੰਜ ਹਜ਼ਾਰ ਦੀ ਸਪਰੇਅ ਹੋਣ ਲੱਗ ਰਹੀ ਇੱਕ ਵਾਰੀ 'ਚ, ਪਰ ਸੁੰਡੀ ਨੂੰ ਕੋਈ ਇੱਕ ਪੈਸਾ ਵੀ ਫਰਕ ਨਹੀਂ ਪੈਣ ਲੱਗ ਰਿਹਾ। ਬੁਰਾ ਹਾਲ ਕਰਨੇ ਪੈਂਦੇ ਭਰਾਵਾ, ਹੋਰ ਕੀ ਕਰੇ ਭਰਾ। ਚਲੋ ਜੇ ਉਹ ਰੱਬ ਦੀ ਮਰਜ਼ੀ ਭਾਈ, ਠੀਕ ਆ। ਚਲੋ ਮਹਾਰਾਜ ਜਿਹੜਾ ਕੋਈ ਨਹੀਂ ਜਾ ਕੇ ਉਹਨਾਂ ਨੂੰ ਕਰਦੇ ਹਾਂ, ਠੀਕ ਆ। ਵਾਹ, ਸ਼ੁਕਰ ਆ ਮਾਲਕਾ ਤੇਰਾ, ਲੈ ਵੀ ਕਰਨਾ ਐਸਿਆਂ ਐਰਕੀ ਪੈਲੀ ਲਈ ਸੀ ਠੇਕੇ 'ਤੇ, ਅਤੇ ਰੱਬ ਨੇ ਨਾ ਰੰਗ ਲਾ ਤੇ ਆ ਐਰਕੀ। ਚਲੋ ਭੈਣ ਰਾਣੋ ਦਾ ਵਿਆਹ ਹੋ ਜੂਗਾ ਅਤੇ ਸਾਰਾ ਕਰਜ਼ਾ ਵੀ ਉਤਰ ਜੂਗਾ, ਲੈਣਾ ਦੇਣਾ ਬਹੁਤ ਵਧੀਆ ਹੋਇਆ ਪਿਆ ਬਾਈ। ਚਲੋ ਪਰਮਾਤਮਾ ਨੇ ਰੰਗ ਭਾਗ ਲਾਏ ਪਏ ਆ, ਬਸ ਹੁਣ ਕੋਈ ਹੀ ਦਿਨਾਂ 'ਚ ਨਾ ਫਲ ਚੱਕ ਲਿਆ, ਹੁਣ ਤਾਂ ਨਰਮਿਆਂ ਨੇ ਬੱਲੇ ਬੱਲੇ ਹੋ ਜੂਗੀ ਬਾਈ। ਬਹੁਤ ਆ ਬਾਈ, ਸ਼ੁਕਰ ਆ ਮਾਲਕਾ ਤੇਰਾ। ਨਰਮਾ ਬੜਾ ਵਧੀਆ। ਚਲੋ ਦੇਖੋ ਖੇਚਲ ਤਾਂ ਕੀਤੀ, ਹੁਣ ਪਰਮਾਤਮਾ ਕਰੇ। ਹੋਰ ਫਿਰ ਤੁਸੀਂ ਕਿੱਧਰ ਘੁੰਮਦੇ ਫਿਰਦੇ? ਮੋਟਰਸਾਈਕਲ ਚਾਹੀਦਾ ਸੀ ਚਾਚਾ, ਸ਼ਹਿਰ ਜਾ ਕੇ ਆਉਣਾ ਸੀਗਾ। ਮੋਟਰਸਾਈਕਲ ਤੁਹਾਡੇ ਨਾਲ ਕਿੱਧਰ ਜਾ ਰਿਹਾ? ਸਾਡੇ ਵਾਲਾ ਤਾਂ ਥੋੜਾ ਕੰਮ ਗਿਆ ਹੋਏਗਾ ਥੋੜਾ ਜਿਹਾ। ਚੱਲ ਆ ਜਾਓ ਫਿਰ ਪਿੰਡ, ਚੱਲੋ ਮੇਰੇ ਨਾਲ, ਮੈਂ ਉੱਥੇ ਫਿਰ ਪਿੰਡ ਉਤਰ ਜੂੰਗਾ, ਤੁਸੀਂ ਲੈ ਜਾਓ ਫਿਰ ਮੋਟਰਸਾਈਕਲ। ਚਲੋ ਹਾਂ ਆ ਜਾਓ, ਕੋਈ ਗੱਲ ਨਹੀਂ, ਮੈਂ ਉੱਥੇ ਖਿਲਾਰ ਦੇਣਾ, ਫਿਰ ਲੈ ਜਾਓ। ਸਾਹਮਣਾ ਚਲੋ ਰਾਤ ਮੈਂ ਲੇਟ ਜਾ ਆਇਆ ਤੇ ਮੈਂ ਕਿਹਾ ਚਲੋ ਆਪਣੇ ਯਾਰਾਂ ਦੋਸਤਾਂ ਨੂੰ ਮਿਲ ਕੇ ਆਉਣਾ ਪੁਰਾਣਿਆਂ ਨੂੰ। ਹਾਂ ਵਧੀਆ ਠੀਕ ਠਾਕ, ਤੂੰ ਸੁਣਾ ਬਾਈ? ਠੀਕ ਠਾਕ ਵਧੀਆ। ਪਤੰਦਰਾ ਤੂੰ ਕੱਲਾ ਹੀ ਪੈਦਲ ਹੀ ਤੁਰ ਰਿਹਾ ਯਾਰ, ਫਿਰ ਮੈਂ ਕਿਹਾ ਚੱਲ ਮੈਂ ਖੇਤ ਤੱਕ ਤੁਰ ਕੇ ਜਾਣਾ, ਸਰੀਰ ਫਿਟਨੈਸ ਹੋ ਜਾਂਦੀ ਹੈ ਸਰੀਰ ਦੀ। ਅੱਛਾ ਤੂੰ ਕਿੱਧਰ ਚੱਲਾ ਸੀ? ਮੈਂ ਵੀ ਉਹਦੇ ਕਰਨੈਲ ਕੋਲ ਜਾ ਰਿਹਾ। ਹੋਰ ਕਰਨੈਲ ਦਾ ਕੀ ਹਾਲ ਹੈ? ਕਰਨੈਲ ਦਾ ਤਾਂ ਮਾੜੀ ਹੈ ਯਾਰ, ਤੈਨੂੰ ਵੀ ਦੱਸਾਂ। ਕਿਉਂ ਕੀ ਗੱਲ ਹੋ ਗਈ? ਚੱਲ ਤੈਨੂੰ ਮੈਂ ਖੇਤ ਜਾ ਰਿਹਾ ਸੀਗਾ, ਤੈਨੂੰ ਦੱਸਦਾ, ਬੈਠ ਮੇਰੇ ਨਾਲ। ਉਹ ਠੀਕ ਹੈ, ਕੋਈ ਜੀ ਗੱਲ ਤਾਂ ਨਹੀਂ, ਸਭ ਠੀਕ ਹੈ, ਤੂੰ ਬੈਠਦਾ। ਚੱਲ ਫਿਰ ਐ ਕਰ, ਆਪਾਂ ਖੇਤ ਹੀ ਆਉਣ ਕਰਨਾ। ਹਾਂ ਚੱਲ ਉੱਧਰ ਜਾ ਰਿਹਾ ਸੀਗਾ। ਕੀ ਗੱਲ ਹੋ ਗਈ ਪਤੰਦਰਾ, ਤੂੰ ਇੱਥੇ ਥੱਲੇ ਹੀ ਬੈਠਾ ਹੈ,
ਚੰਗਾ ਬੰਦਾ ਹੈ ਤੂੰ। ਤੂੰ ਸੁਣਾ ਬਾਈ ਕਦੋਂ ਆਏ ਸੀ, ਕਿਵੇਂ? ਬਸ ਵਧੀਆ ਠੀਕ ਠਾਕ ਆ, ਮੈਂ ਤਾਂ ਠੀਕ ਆ, ਤੂੰ ਸੁਣਾ। ਉਹ ਮੈਨੂੰ ਕੀਪਾ ਵੀ ਕਹਿੰਦਾ ਸੀ, ਕਹਿੰਦਾ ਇਹਦੇ ਨਾਲ ਬੜੀ ਮਾੜੀ ਹੋਈ। ਕੀ ਮਾੜੀ ਹੋ ਗਈ ਪਤੰਦਰਾ ਤੇਰੇ ਨਾਲ? ਹੈਂ, ਬਹੁਤ ਗੱਲ ਹੈ ਬਾਈ, ਬਹੁਤ ਮਾੜੀ ਹੋਈ ਬਾਈ। ਕੀ ਗੱਲ ਯਾਰ, ਮੈਨੂੰ ਖੁੱਲ ਕੇ ਦੱਸ ਯਾਰ। ਪੁੱਛ ਨਾ ਬਾਈ, ਕੀ ਦੱਸਾਂ ਤੈਨੂੰ। ਹੁਣ ਤਾਂ ਬਸ ਦੁਨੀਆ ਛੱਡਣ ਨੂੰ ਜੀ ਕਰ ਲਿਆ ਯਾਰ, ਬਹੁਤ। ਉਹ ਨਾ ਨਾ ਪਤੰਦਰਾ, ਦੁਨੀਆ ਛੱਡਣ ਨੂੰ ਕੀ, ਇਹੋ ਜਿਹੀ ਕਿਹੜੀ ਦੁਨੀਆ ਛੱਡਣ ਵਾਲੀ ਗੱਲ ਹੋ ਗਈ? ਤੇਰਾ ਭਾਈ ਬੈਠਾ ਯਾਰ, ਤੇਰਾ ਯਾਰ ਬੈਠਾ ਹੈ, ਕੀ ਗੱਲ ਇਹੋ ਜਿਹੀ, ਕੀ ਗੱਲ ਹੈ ਮੈਨੂੰ ਦੱਸ ਯਾਰ, ਕੀ ਗੱਲ ਹੈ ਯਾਰ, ਖੁੱਲ ਕੇ ਦੱਸ। ਦਿਲੋਂ ਛੱਡ ਬਾਈ ਕਿਲੇ। ਮੈਂ ਬਾਈ ਪੈਲੀ ਲਈ ਸੀ 10 ਕਿੱਲੇ ਠੇਕੇ ਤੇ। ਕੁਛ ਪਹਿਲਾਂ ਦੇਣਦਾਰੀ ਸੀ, ਕੁਛ ਭੈਣ ਜਵਾਨ ਆ ਘਰ, ਉਹਦਾ ਵਿਆਹ ਕਰਨਾ ਸੀ। ਵਿਚੋਲਿਆਂ ਨੇ ਪੂਰਾ ਜ਼ੋਰ ਉਹਦੇ ਸਹੁਰਿਆਂ ਨੇ ਦਿੱਤਾ ਹੋਇਆ। ਅੱਛਾ, ਵਿਆਹ ਵਾਸਤੇ ਐਡੀ ਵਧੀਆ ਫਸਲ ਮੇਰੀ, ਮੈਂ ਕਹਿੰਦਾ ਦਿਲ ਖੁਸ਼ ਹੁੰਦਾ ਸੀ ਜਦੋਂ ਮੈਂ ਬੀਜ ਬੀਜਿਆ ਛੋਟੇ ਛੋਟੇ ਭੁੰਗਰ ਦੇ ਬੂਟੇ, ਦਿਨ ਦਿਨ ਵੇਖਦੀ ਜਵਾਨ ਹੁੰਦੀ ਫਸਲ ਨੂੰ, ਮੇਰੀ ਰੂਹ ਵੀ ਖੁਸ਼ ਹੁੰਦੀ ਸੀ। ਅੱਛਾ, ਉਹ ਸਾਰੇ ਨਾ ਮੈਨੂੰ ਕਹਿੰਦੇ ਹੁੰਦੇ ਸੀ ਤੇਰੀ ਫਸਲ ਬੜੀ ਸੋਹਣੀ ਆ, ਫਸਲ ਨਰਮਾ ਬੜਾ ਸੋਹਣਾ। ਲਾਸਟ ਦੇ ਵਿੱਚ ਸਿਰਫ ਸੁੰਡੀਆਂ ਦਾ ਬੁਰਾ ਹਾਲ ਕਰਤਾ, ਸਪਰੇ ਕਰ ਕਰਕੇ ਮੈਂ 4-5 ਸਪਰੇਆਂ ਕਰ ਲਈਆਂ, ਹਾਰ ਕੇ ਉਹਨੂੰ ਬਾਣੀ ਪੈ ਗਈ ਫਸਲ। ਜਾ ਪਤੰਦਰਾ, ਤੇਰੇ ਨਾਲ ਤਾਂ ਬਹੁਤ ਮਾੜੀ ਹੋਈ ਹੈ ਬਾਈ। ਇਹ ਸਾਰੇ ਪੰਜਾਬ 'ਚ ਜਿਹੜੀ ਸੁੰਡੀ ਹੈ ਨਾ, ਲਾਲ ਸੁੰਡੀ ਹੈ, ਗੁਲਾਬੀ ਸੁੰਡੀ ਜਿਹੜੀ ਹੈ ਕਹਿੰਦੇ ਨੇ ਨਰਮੇ ਨੂੰ। ਹਾਂ ਬਾਈ, ਮੈਂ ਤਾਂ 7-8 ਸਪਰੇਆਂ ਕਰ ਲਈਆਂ, ਕਰਜ਼ਾ ਵੀ ਸਿਰ 'ਤੇ ਚੜ ਗਿਆ, ਠੇਕਾ ਵੀ ਚੜ ਗਿਆ, ਹਾਰ ਕੇ ਉਹ ਸਾਰੀ ਸੁੰਡੀ ਸਾਰੇ ਨਰਮੇ ਨੂੰ ਖਾ ਗਈ, ਇੱਕ ਵੀ ਫੁੱਲ ਨਹੀਂ ਰਹਿਣ ਦਿੱਤਾ ਉਹਦੇ 'ਤੇ, ਹਾਰ ਕੇ ਲਾਸਟ 'ਚ ਹੁਣ ਬਸ ਵਾਹੁਣਾ ਪੈ ਗਿਆ ਬਾਈ। ਇੱਕ ਆਪਣੇ ਸਰਕਾਰਾਂ ਵੀ ਨਿਕੰਮੇ ਨੇ ਬਾਈ। ਉਹ ਯਾਰ ਕੀ ਕਹੀਏ ਯਾਰ, ਹੈ ਤੇਰੇ ਨਾਲ ਤਾਂ ਯਾਰ ਬਹੁਤ ਮਾੜੀ ਹੋਈ ਹੈ। ਤੂੰ ਤਾਂ ਬਾਈ ਤੇਰੇ ਨਾਲ ਭੈਣ ਦਾ ਰਿਸ਼ਤਾ ਕੀਤਾ ਸੀ, ਉਹ ਰੋਕ ਲਾਰੇ ਲਾਉਂਦਿਆਂ ਲਾਉਂਦਿਆਂ ਕਰਕੇ ਹਾਰ ਕੇ ਹੁਣ ਉੱਧਰ ਜਵਾਬ ਹੀ ਦੇਣਾ ਪਿਆ ਵੀ ਅਸੀਂ ਭਾਈ ਵਿਆਹ ਨਹੀਂ ਕਰ ਸਕਦੇ। ਕਰਨੈਲ ਬਾਈ ਨੇ ਤਾਂ ਬਹੁਤ ਮਾੜੀ ਹੋਈ ਹੈ। ਨਾ ਨਾ ਬਾਈ, ਸੁਣ ਕੇ ਮੈਨੂੰ ਵੀ ਬੜਾ ਯਾਰ ਦਿਲ ਨੂੰ ਦੁੱਖ ਲੱਗਿਆ, ਬਹੁਤ ਮਾੜੀ ਹੋਈ ਹੈ ਯਾਰ ਇਹਦੇ ਨਾਲ ਤਾਂ ਵਿਚਾਰੇ ਨਾਲ। ਐਡੀ ਕੋਈ ਯਾਰ ਬੀਜਣਾ ਹੈ, ਫਸਲ ਨੂੰ ਬੀਜਣਾ, ਉਹਨੂੰ ਉਗਾਉਣਾ, ਰੋਜ਼ ਮਿਹਨਤ ਕਰਨੀ, ਨਿੱਕਿਆਂ ਤੋਂ ਹੁੰਦਿਆਂ ਲੈ ਕੇ ਬੱਚਿਆਂ ਵਾਂਗੂ ਰੋਜ਼ ਫਸਲ ਵੱਧਦੀ ਵੇਖ ਕੇ ਉਹ ਜੱਟ ਦਾ ਸੀਨਾ ਚੌੜਾ ਹੋ ਜਾਂਦਾ ਹੈ। ਉਹ ਐਡੀ ਫਸਲ ਜਵਾਨ ਹੋ ਜਦੋਂ ਸਿਰੇ 'ਤੇ ਆ ਜਾਂਦੀ ਹੈ, ਜੇ ਇਹੋ ਜਿਹੀ ਮਾਰ ਪੈ ਜੇ ਯਾਰ ਬੰਦੇ 'ਤੇ, ਇਹ ਤਾਂ ਯਾਰ ਬਹੁਤ ਮਾੜਾ ਹੋਇਆ ਯਾਰ। ਆਪਣੇ ਹੱਥੀਂ ਭੈਣ ਜੋ ਬੀਜ ਕੇ ਐਡੀ ਫਸਲ ਤਿਆਰ ਹੋਈ, ਉਹਨੂੰ ਆਪਣੇ ਹੱਥੀਂ ਵਾਹਣਾ, ਉਹ ਇਹ ਵੀ ਕਿਸੇ ਦਾ ਜਿਗਰ ਹੈ, ਬੜਾ ਔਖਾ ਹੈ ਓਏ, ਬੜਾ ਔਖਾ ਕੀ ਪਿਆ। ਇੱਕ ਬਾਈ ਹੋਰ ਗੱਲ ਹੈ, ਆਪਣੇ ਇੱਥੋਂ ਦੇ ਨਾ ਜਿਹੜੇ ਸਰਕਾਰਾਂ ਨੇ ਜਿਵੇਂ ਨਕੰਮੀਆਂ ਖੱਚ ਨੇ, ਕੋਈ ਮੁਆਵਜ਼ਾ ਨਹੀਂ ਦੇ ਰਹੀਆਂ। ਉਹ ਯਾਰ ਸਰਕਾਰਾਂ ਨੇ ਤਾਂ ਮਾਰਿਆ ਜੇ, ਉਹੀ ਤਾਂ ਗੱਲ ਹੈ, ਜਿਵੇਂ ਸਪਰੇਆਂ ਕੀਤੀਆਂ ਨੇ, ਜੇ ਸਪਰੇਆਂ ਦੇ ਵਿੱਚ ਦਮ ਹੁੰਦਾ ਤਾਂ ਉਹ ਸੁੰਡੀ ਮਰਨਾ ਜਾਂਦੀ, ਇਹਦਾ ਇਕੱਲੇ ਗਰੀਬ ਦਾ ਤਾਂ ਨਾ ਨੁਕਸਾਨ ਹੁੰਦਾ, ਉਹ ਇਹਦਾ ਇੰਨਾ ਭਰਿਆ ਠੇਕਾ ਤਾਂ ਨਾ ਉਹ ਜਾਂਦਾ, ਹੁਣ ਇਹ ਗਰੀਬ ਇੰਨਾ ਪੈਸਾ ਕਿੱਥੋਂ ਮੋੜੇਗਾ। ਆਪਣੀ ਰਾਜਨੀਤੀ ਕਰਦੇ ਨੇ ਓਏ, ਓਏ ਉਹ ਕਿਸੇ ਗਰੀਬ ਗਰੀਬਾਂ ਲਕਾਉਣ ਵੇਖਦਾ। ਹੁਣ ਜਿਹੜੀ ਇਹਦੇ ਨਾਲ ਬਣੀ ਹੈ, ਹੁਣ ਇਹ ਵਿਚਾਰਾ ਕਿੱਥੇ, ਇਹਦੀਆਂ ਇੰਨੀਆਂ ਆਸਾਂ ਸਨ, ਇਹਦੀਆਂ ਆਸਾਂ ਤੇ ਤਾਂ ਪਾਣੀ ਫੇਰਤਾ ਨਾ। ਸੱਚੀ ਗੱਲ ਹੈ, ਬਹੁਤ ਮਾੜਾ ਹੋਇਆ ਬਾਈ, ਬਹੁਤ ਮਾੜਾ ਹੋਇਆ, ਬਹੁਤ ਜ਼ਿਆਦਾ। ਬਾਈ ਕਹਿ ਲਿਆ, ਤੂੰ ਦਿਲ ਨਾ ਹੌਲਾ ਕਰ, ਤੇਰੀ ਭੈਣ ਰਾਣੋ ਦਾ ਨਾ ਅਸੀਂ ਵਿਆਹ ਕਰਾਂਗੇ, ਮੈਂ ਆ ਗਿਆ ਹੁਣ ਬਾਹਰੋਂ। ਹਾਂ, ਤੂੰ ਟੈਨਸ਼ਨ ਨਾ ਲੈ, ਕੇ ਵਧੀਆ ਮੁੰਡਾ ਵੇਖ ਕੇ ਨਾ ਜੇ ਉਹਨਾਂ ਜਵਾਬ ਦੇਤਾ, ਉਹ ਚੰਗਾ ਪਹਿਲਾ ਜਵਾਬ ਹੋ ਗਿਆ ਇਹੋ ਜਿਹੇ ਲਾਲਚੀਆਂ ਦਾ, ਇਹੋ ਜਿਹੇ ਘਰ ਆਪਾਂ ਨੂੰ ਧੀ ਦੇਣ ਦੀ ਲੋੜ ਵੀ ਨਹੀਂ, ਵਾਧੂ ਮੁੰਡੇ ਨੇ ਹੈ, ਤੂੰ ਟੈਨਸ਼ਨ ਨਾ ਲੈ, ਆਪਣੀ ਜਾਨ ਪਛਾਣ ਦੇ ਰਿਸ਼ਤੇਦਾਰੀ 'ਚ ਕਿਤੇ ਕਰਾ ਕੇ ਨਾ ਵਧੀਆ ਵਿਆਹ ਕਰਾਂਗੇ, ਤੂੰ ਟੈਨਸ਼ਨ ਨਾ ਲੈ, ਕੋਈ ਨਹੀਂ ਇਹਦੀ ਵੀ ਨਾ ਟੈਨਸ਼ਨ ਲੈ, ਅੱਗੋ ਫਿਰ ਬੀਜ ਦਾਂਗੇ। ਹੈ, ਚਲ ਆ ਜਾ। ਹੋ ਕੀ ਕਰੀਏ, ਹੋ ਕੀ ਕਰੀਏ, ਪੈ ਗਈ ਨਰਮੇ ਨੂੰ ਸੁੰਡੀ ਲੈ ਜੱਟ ਮੁੱਕਿਆ। ਉਹ ਠੇਕੇ ਉੱਤੇ ਲਈ ਸੀ ਜ਼ਮੀਨ, ਕਰਜ਼ਾ ਸੀ ਚੁੱਕਿਆ। ਉਹ ਠੇਕੇ ਉੱਤੇ ਲਈ ਸੀ ਜ਼ਮੀਨ, ਕਰਜ਼ਾ ਸੀ ਚੁੱਕਿਆ। ਉੱਤੋਂ ਸਾਡੀਆਂ ਸਰਕਾਰਾਂ ਖੱਚ ਨੇ, ਉਹ ਮਾੜੀਆਂ ਨਾ ਦੀਆਂ ਨੀਤੀਆਂ, ਸਾਡੇ ਵਾਰੀ ਰੱਬਾ ਕਿਉਂ ਤੈਂ ਅੱਖਾਂ ਮੀਚੀਆਂ, ਸਾਡੇ ਵਾਰੀ ਰੱਬਾ ਕਿਉਂ ਤੈਂ ਅੱਖਾਂ ਮੀਚੀਆਂ, ਅੱਖਾਂ ਮੀਚੀਆਂ।